पास दुआस न भिटी है जिन अंतर क्रोध चंडाल। ये क्रोध न चंडाल कहा गया गुस्सा जिहड़ा मन ना हंडाए। इहदे बाबत असीं गल करिए वी गुस्सा है की आ आंदा क्यों ते इहदा इलाज। क्रोध ने इन्ना मनुख की झोली च पछतावा पाया। एक बंदा लभना औखा है जिन्हें कदे क्रोध करके पछताया ना हो। तूफान कदे महीनिया बदी नहीं आए, वो थोड़े समय लिए आता पर बहुत कुछ उजाड़ के चला जाता। याद रखो जेडे तूफाना च पैर ना ना उखड़न देन वो फिर लौंग टाइम खड़ोते रहने, लम्मा समा खड़ोते रहने। जबरदस्त एग्जाम्पल, क्रोध ने बहुत लम्मा समा नहीं तुहाडे कोल रहना, थोड़े समय लिए बस उत्थे कदे खलेरा बहुत पा जांदे। पर साहब कहिंदे इह नहीं कहिंदे भी तुहानू गुस्सा आउणा नहीं। गुस्सा सुभाविक है, संसार च विचरदिया आएगा, हंडायो ना, पक्का अपने जीवन का साथी ना बनायो। आया गया छड्ड दिओ, जिहड़ी चीज नूं तुसी वार वार पई नूं वरतोगे उहनूं हंडाया कहने हैं। जदों तुसी उहनूं हंडा लिया ते तुहाडा सुभाव बन जाणा उहदे नाल रहण दा। अगर मैं झूठा है ना ते एक गल चेता रखियो, फिर ही मैं अपने क्रोध का सहारा लेके उच्चा बोल के तो उसनु दबाने की कोशिश करांगा। जे मेरी गल दे विच सच्चाई जान है ना तो फिर मैनु लोड़ नहीं है क्रोध करन दी। जे तुहानू पता लग जावे मेरा जिहड़ा साथी है इहनू गुस्सा बहुत आंदा है, हाँ जी, ए, उस वेले जिहड़ा जीवन निर्वाह है वह किवें कीता जा सकदा है। ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਾਸਤ USA। ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ। ਸਾਡੇ ਨਾਲ ਨੇ ਜੁੜੇ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ। ਗੁਰਬਾਣੀ ਦੀ ਰੋਸ਼ਨੀ ਦੇ ਅੰਦਰ ਆਪਾਂ ਵਿਚਾਰ ਕਰ ਰਹੇ ਹਾਂ। ਅੱਜ ਦਾ ਜੋ ਵਿਸ਼ਾ ਹੈ ਉਹ ਹੈ ਉਹਨਾਂ ਪਾਸ ਦੁਆਸ ਨਾ ਭਿੱਟੀ ਹੈ ਜਿਨ ਅੰਤਰ ਕ੍ਰੋਧ ਚੰਡਾਲ। ਇਹ ਕ੍ਰੋਧ ਨੂੰ ਚੰਡਾਲ ਕਿਹਾ ਗਿਆ, ਗੁੱਸਾ ਜਿਹੜਾ ਮਨ ਨਾ ਹੰਡਾਏ। ਇਹਦੇ ਬਾਬਤ ਅਸੀਂ ਗੱਲ ਕਰੀਏ ਵੀ ਗੁੱਸਾ ਹੈ ਕੀ ਆ, ਆਉਂਦਾ ਕਿਉਂ ਅਤੇ ਇਹਦਾ ਇਲਾਜ ਕੀ ਹੈ। जी वाहिगुरू जी का खालसा वाहिगुरू जी की फतेह। जी ए सीधी जी आप गल करिए जे सौखे जे शब्दों से बयान करिए, असल में क्रोध है ना जेड़ा जी एक चौकीदार है। वो किदा जी? वो जदों भी कदे मेरी मर्जी के खिलाफ कोई गल हुंदी है, तुसी हरेक चीज़ नूं देखियो, होमे नूं काम नूं, अगर मैं काम की दुनिया च डुबण लगा तो जिहड़े बंदे ने मैनू इस विच रुकावट पाई तो उत्थे क्रोध आ गया। लोभ दे विच रुकावट पाई क्रोध आ गया, हंकार विच रुकावट पाई क्रोध आ गया। क्रोध हरेक जगह ते अगे हो के लड़दा है, ये चौकीदार है, ये साडियां बुरियां आदतां नू संभाल के रखदा, सो उन्हां दा चौकीदार है, बुरियाईयां दा चौकीदार है। हुण गुरु जी ने पहली गल की कीती वी पहले तो चौकीदार नू हटा फरीदा बुरे दा भला कर। एक एक गल नू विचारियो, जे बुरे दा भला कर दा अर्थ है भी तुहानू चंगे नू चंगा करन वाले लोग बड़े मिल जाणगे, पर मैं तैनू बनाउणा चाहुंदा खालसा, तू न्यारा होके दुनिया च विचरना है, तेरा ही फर्ज बनता है भी तू बुरे नाल बुरा नहीं करना, बुरे तो चंगे की आस नहीं रखनी, उन्हें तो बुरा ही करना, उहदा सुभाअ है, उहदी नेचर है। फरीदा बुरे का मेरा विहार की है, भला कर, मैं उहदा भी भला करना, मैं बुरे का भी भला। पर असीं उम्मीद रखते हैं भी इहदे तो असीं चंगियाई की आस कर, हर एक तो चंगियाई की आस कर लैने, चंगियाई नाल भी असीं आस कर लैने, मर्जी की, मेरी मर्जी की, मेरी मर्जी, हाँ जी। फरीदा बुरे का भला कर, गुस्सा मन ना हंडाए। हुण शब्द ही बड़ा प्यारा है, आम शब्दावली विच साडी रोज़ाना दी जिंदगी च शब्द असीं बहुत बारी वरतदे हां। कोई गड्डी लम्मा समा वरती होवे, कोई कपड़ा लम्मा समा वरतिया होवे, इहनूं कहिंदे असीं बहुत हंडाया, इहनूं मैं बहुत वरतिया। जिहड़े बंदे ने साहिब कहिंदे इह नहीं कहिंदे भी तुहानूं गुस्सा आउणा नहीं, गुस्सा सुभाविक है, संसार च विचरदियां आएगा, हंडायो ना, पक्का अपने जीवन का साथी ना बनायो। आया गया छड दिओ, जिहड़ी चीज़ नूं तुसी वार वार पई नूं वरतोगे उहनूं हंडाया कहने हैं।
ਜਦੋਂ ਤੁਸੀਂ ਉਹਨੂੰ ਹੰਢਾ ਲਿਆ ਤਾਂ ਤੁਹਾਡਾ ਸੁਭਾਅ ਬਣ ਜਾਣਾ ਉਹਦੇ ਨਾਲ ਰਹਿਣ ਦਾ, ਗੁੱਸਾ ਮਨ ਨਾ ਹੰਢਾਈ, ਫਿਰ ਕੀ ਹੋਏਗਾ, ਦੇਹੀ ਰੋਗ ਨਾ ਲੱਗਈ। ਹੁਣ ਮਨ ਗੁੱਸਾ ਹੰਢਾਉਂਦਾ, ਦੇਹੀ ਨੂੰ ਰੋਗ ਲੱਗਦਾ, ਇਹ ਕਿਵੇਂ? ਸੁਖਮਨੀ ਸਾਹਿਬ ਦੀ ਇੱਕ ਬੜੀ ਪਿਆਰੀ ਪੰਕਤੀ ਹੈ, ਸ਼ੁਰੂਆਤ ਹੀ ਇੱਥੋਂ ਹੈ, ਸਿਮਰੋਂ ਸਿਮਰ ਸਿਮਰ ਸੁੱਖ ਪਾਵੋਂ। ਅਗਲੀ ਪੰਕਤੀ ਦੇਖੋ ਕਹੀ ਹੈ, ਕੱਲ ਕਲੇਸ਼ ਤਨ ਮਾਹੀ ਮਿਟਾ, ਤਨ ਮਾਹੀ ਮਿਟਾਵੋ। ਤਨ ਦਾ ਤਾਂ ਵਿਸ਼ਾ ਹੀ ਨਹੀਂ ਕੱਲ ਕਲੇਸ਼ ਹੁੰਦਾ, ਉਹ ਆਪਾਂ ਅਕਸਰ ਸ਼ਬਦ ਵਰਤਦੇ ਵੀ ਮੇਰਾ ਮਨ ਅੱਜ ਬੜਾ ਕਲਪਿਆ ਪਿਆ। ਇਹ ਕੀ ਗੱਲ ਯਾਰ, ਤੁਸੀਂ ਮਨ ਬੜੇ ਕਲਪਿਆ ਪਿਆ ਤੁਹਾਡਾ ਮਨ ਅੱਜ, ਤਨ ਤਾਂ ਕਦੇ ਕਲਪਦਾ ਹੀ ਨਹੀਂ, ਕਲਪਦਾ ਤਾਂ ਮਨ ਹੈ। ਕੱਲ ਕਲੇਸ਼, ਕਲਾ ਕਲੇਸ਼ ਜਿਹੜਾ ਮਨ ਨੂੰ ਪਾਉਂਦਾ, ਸਰੀਰ ਨੂੰ ਤਾਂ ਪਾਉਂਦਾ ਹੀ ਨਹੀਂ। ਸਾਹਿਬ ਨੇ ਬੜੇ ਗੰਭੀਰ ਬਚਨ ਆਖੇ, ਕਹਿੰਦੇ ਨਹੀਂ ਨਹੀਂ, ਸਰੀਰ ਹੀ ਹੰਢਾਉਂਦਾ, ਮਨ ਤਾਂ ਇੱਕ ਪਲ ਆਇਆ ਉਹ ਛੱਡ ਕੇ ਚਲਾ ਗਿਆ। ਪਰ ਰੋਗ ਦੇਹ ਨਹੀਂ ਲੱਗਣਾ, ਉਹ ਜਿਹੜਾ ਰੋਗ ਲੱਗਣਾ ਨਾ, ਬਲੱਡ ਪ੍ਰੈਸ਼ਰ ਵਧਣਾ, ਤੁਹਾਡੇ ਅੰਦਰ ਕ੍ਰੋਧ ਨੇ ਜਿਹੜੀ ਅੱਗ ਬਾਲਣੀ ਹੈ ਨਾ, ਮੁੜ ਕੇ ਲੰਮਾ ਸਮਾਂ ਸ਼ਾਂਤ ਹੋਣ ਨੂੰ ਲੱਗ ਜਾਣਾ, ਉਹ ਜਿਹੜੀ ਹੈ ਨਾ ਉਹ ਫਿਰ ਦੇਹੀ ਨੇ ਹੰਢਾਉਣਾ। ਜਿਹੜੀ ਗੋਲੀ ਖਾਣੀ ਉਹ ਦੇਹੀ ਨੇ ਖਾਣੀ ਹੈ, ਬਲੱਡ ਪ੍ਰੈਸ਼ਰ ਦੀ ਉਹ ਮਨ ਨੇ ਨਹੀਂ ਖਾਣੀ। ਕਿੰਨੀ ਤਕੜੀ ਗੁੰਝਲਦਾਰ, ਬਹੁਤ ਵਧੀਆ ਐਗਜ਼ਾਮਪਲ ਗੁਰਬਾਣੀ ਵਿੱਚ, ਵਾਹ ਕਮਾਲ ਮਸਾਲਾ ਨੇ ਸਤਿਗੁਰੂ ਜੀ ਨੇ ਕੀਤੀਆਂ ਹੋਈਆਂ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲਾ ਸਭ ਕੁਛ ਪਾਏ। ਸਭ ਤੋਂ ਪਹਿਲਾਂ ਆਪਣੀ ਹਉਮੈ ਨੂੰ ਸ਼ਾਂਤ ਕਰਨਾ, ਦੂਜੀ ਗੱਲ ਮੈਂ ਦੂਜੇ ਨੂੰ ਵੀ ਸਪੇਸ ਦੇਣੀ ਹੈ, ਦੂਜੇ ਨੂੰ ਵੀ ਥਾਂ ਦੇਣੀ ਹੈ, ਤੁਹਾਡੀ ਵੀ ਜਗ੍ਹਾ ਹੋਵੇ। ਮੈਂ ਆਪਣੀ ਨਾ ਬਣਾ ਕੇ ਬੈਠ ਜਾ ਵੀ ਮੈਂ ਇਕੱਲੀ ਗੱਲ 'ਤੇ ਅਹੰਕਾਰ ਕਰਕੇ ਅਤੇ ਮੈਂ ਇਸ ਕ੍ਰੋਧ ਦੇ ਨਾਲ ਆਪਣੇ ਆਪ ਨੂੰ ਜੀਵਨ ਨੂੰ ਜੋੜ ਲਾਂ। ਤੀਜੀ ਗੱਲ, ਅਗਰ ਮੈਂ ਝੂਠਾ ਹੈ ਨਾ, ਤਾਂ ਇੱਕ ਗੱਲ ਚੇਤਾ ਰੱਖਿਓ, ਫਿਰ ਹੀ ਮੈਂ ਆਪਣੇ ਕ੍ਰੋਧ ਦਾ ਸਹਾਰਾ ਲੈ ਕੇ ਉੱਚਾ ਬੋਲ ਕੇ ਅਤੇ ਉਸਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਮੇਰੀ ਗੱਲ ਦੇ ਵਿੱਚ ਸੱਚਾਈ ਜਾਣ ਹੈ ਨਾ, ਤਾਂ ਫਿਰ ਮੈਨੂੰ ਲੋੜ ਨਹੀਂ ਹੈ ਕ੍ਰੋਧ ਕਰਨ ਦੀ। ਕ੍ਰੋਧ ਨੇ ਇੰਨਾ ਮਨੁੱਖ ਦੀ ਝੋਲੀ 'ਚ ਪਛਤਾਵਾ ਪਾਇਆ, ਇੱਕ ਬੰਦਾ ਲੱਭਣਾ ਔਖਾ ਹੈ ਜਿਹਨੇ ਕਦੇ ਕ੍ਰੋਧ ਕਰਕੇ ਪਛਤਾਇਆ ਨਾ ਹੋਵੇ। ਇਹਦਾ ਜਿਹੜਾ ਅੰਤ ਹੈ ਪਛਤਾਵਾ, ਉਹ ਬਹੁਤ ਇਹੋ ਜਿਹਾ ਫਲ ਦੇ ਕੇ ਜਾਂਦਾ ਹੈ ਸਾਨੂੰ ਪਛਤਾਵਾ, ਜਿਹਦੇ ਨਾਲ ਜੇਲ੍ਹਾਂ 'ਚ ਬੈਠੇ ਲੋਕ ਪਛਤਾਉਂਦੇ ਵੀ ਉਸ ਘੜੀ ਮੈਂ ਉਹ ਛਿਨ ਕਿਉਂ ਨਾ ਸੰਭਾਲ ਸਕਿਆ। ਇੱਕ ਮੈਂ ਬੇਨਤੀ ਤੁਹਾਨੂੰ ਹੋਰ ਕਰਨੀ ਚਾਹੁੰਦਾ ਜੀ, ਇਹ ਸਾਨੂੰ ਸਾਰਿਆਂ ਨੂੰ ਆਪਣੇ ਜ਼ਿਹਨ ਵਿੱਚ ਇੱਕ ਅੰਗ ਬਣਾ ਲੈਣਾ ਚਾਹੀਦਾ ਕਿ ਜਿੰਨੇ ਵੀ ਦੁਨੀਆਂ 'ਚ ਤੂਫਾਨ ਆਉਣੇ ਆ ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਤੂਫਾਨ ਕਦੇ ਮਹੀਨਿਆਂ ਵੱਧੀ ਨਹੀਂ ਆਏ, ਉਹ ਥੋੜ੍ਹੇ ਸਮੇਂ ਲਈ ਆਉਂਦਾ ਪਰ ਬਹੁਤ ਕੁਛ ਉਜਾੜ ਕੇ ਚਲਾ ਜਾਂਦਾ। ਯਾਦ ਰੱਖਿਓ, ਜਿਹੜੇ ਤੂਫਾਨਾਂ 'ਚ ਪੈਰ ਨਾ ਨਾ ਉਖੜਨ ਦੇਣ, ਉਹ ਫਿਰ ਲੌਂਗ ਟਾਈਮ ਖਲੋਤੇ ਰਹਿੰਦੇ ਆ, ਲੰਮਾ ਸਮਾਂ ਖਲੋਤੇ ਰਹਿੰਦੇ। ਜ਼ਬਰਦਸਤ ਐਗਜ਼ਾਮਪਲ, ਕ੍ਰੋਧ ਨੇ ਬਹੁਤ ਲੰਮਾ ਸਮਾਂ ਨਹੀਂ ਤੁਹਾਡੇ ਕੋਲ ਰਹਿਣਾ, ਥੋੜ੍ਹੇ ਸਮੇਂ ਲਈ ਆ ਬਸ, ਉੱਥੇ ਕਿਤੇ ਕਲੇਰਾ ਬਹੁਤ ਪਾ ਜਾਂਦੇ, ਪਰ ਫਿਰ ਤਾਂ ਬਹੁਤ ਲੰਮਾ ਉਖੇੜ ਕੇ ਰੱਖ ਜਾਏਗਾ। ਜੇ ਇੱਕ ਛੋਟਾ ਸਵਾਲ ਹੋਰ ਸੀ, ਜੇ ਤੁਹਾਨੂੰ ਪਤਾ ਲੱਗ ਜਾਵੇ ਵੀ ਮੇਰਾ ਜਿਹੜਾ ਸਾਥੀ ਹੈ ਇਹਨੂੰ ਗੁੱਸਾ ਬਹੁਤ ਆਉਂਦਾ, ਹਾਂਜੀ, ਉਸ ਵੇਲੇ ਜਿਹੜਾ ਜੀਵਨ ਨਿਰਵਾਹ ਹੈ ਉਹ ਕਿਵੇਂ ਕੀਤਾ ਜਾ ਸਕਦਾ? ਜੀ, ਇਹ ਗੱਲ ਬਹੁਤ ਵਧੀਆ। ਅਸੀਂ ਕੀ ਕਰਦੇ ਹਾਂ, ਆਪਣੀ ਲੋੜ ਮੁਤਾਬਕ ਆਪਣੀਆਂ ਚੀਜ਼ਾਂ ਨੂੰ ਘਟਾ ਵਧਾ ਲੈਂਦੇ ਹਾਂ। ਇਹ ਗੱਲ ਆਪਾਂ ਸੁਕਰਾਤ ਕੋਲੋਂ ਸਿੱਖ ਲੈਂਦੇ ਹਾਂ। ਸੁਕਰਾਤ ਦੀ ਘਰਵਾਲੀ ਬਹੁਤ ਕੋਝੇ ਸੁਭਾਅ ਦੀ ਸੀ। ਉਹਨੇ ਜਦੋਂ ਵੀ ਸੁਕਰਾਤ, ਹੁਣ ਬਹੁਤ ਦਾਰਸ਼ਨਿਕ ਬੰਦਾ ਸੀ, ਬੜੇ ਲੋਕਾਂ ਨੇ, ਬੜੇ ਅਕਲਮੰਦ ਲੋਕਾਂ ਨੇ ਮਿਲਣ ਆਉਣਾ, ਅਤੇ ਉਹਦੀ ਘਰਵਾਲੀ ਦਾ ਵਿਹਾਰ ਦੇਖ ਕੇ ਉਹਨੇ ਹਰ ਵਾਰੀ ਇਹ ਸਵਾਲ ਕਰਨਾ ਵੀ ਤੂੰ ਇਹਦੇ ਨਾਲ, ਉਹ ਕਹਿੰਦੇ ਇਹ ਤਾਂ ਮੇਰੀ ਬਰਦਾਸ਼ਤ ਸ਼ਕਤੀ ਹੈ, ਇਹ ਰੋਜ਼ ਮੇਰੀ ਬਰਦਾਸ਼ਤ ਸ਼ਕਤੀ ਵਧਾ ਦਿੰਦੀ ਹੈ, ਮੈਂ ਇਹ ਅੱਜ ਇਹਨੇ ਇੰਨਾ ਕਲੇਸ਼ ਕਰਿਆ, ਮੈਂ ਆਪਣੇ ਆਪ ਨੂੰ ਕੱਲ੍ਹ ਇਹਨੇ ਵੱਧ ਕਰਿਆ, ਅਤੇ ਮੈਂ ਆਪਣੇ ਆਪ ਨੂੰ ਦੇਖਿਆ ਵੀ ਮੈਂ ਹਜੇ ਡੋਲਿਆ ਤਾਂ ਨਹੀਂ, ਮੇਰੀ ਉਨੀ ਬਰਦਾਸ਼ਤ ਸ਼ਕਤੀ ਨੇ ਵਧਾ ਤੀ। ਜੇ ਜੀਵਨ ਅੰਗ ਐਸਾ ਬਣ ਜਾਏ ਤਾਂ ਪਤਾ ਲੱਗ ਜਾਏ ਵੀ ਇਹਦੇ ਨਾਲ ਮੈਨੂੰ ਨਿਰਵਾਹ ਕਰਨਾ ਅਤੇ ਆਪਣੀ ਬਰਦਾਸ਼ਤ ਸ਼ਕਤੀ ਨੂੰ ਵਧਾ ਲਈਏ। ਗੁਰਬਾਣੀ ਵਿੱਚੋਂ ਸਾਨੂੰ ਸਾਰਾ ਕੁਛ, ਗੁਰ ਇਤਿਹਾਸ ਵਿੱਚੋਂ ਮਿਲ ਜਾਂਦਾ। ਹੁਣ ਅਸੀਂ ਬਾਬਾ ਦਾਤੂ ਜੀ ਨੇ ਆ ਕੇ ਗੁਰੂ ਅਮਰਦਾਸ ਜੀ ਦੇ ਲੱਤ ਮਾਰੀ, ਤੁਸੀਂ ਦੇਖੋ ਕੈਸੀ ਕਮਾਲ ਦੀ ਉਦਾਹਰਨ ਹੈ। ਗੁਰੂ ਅਮਰਦਾਸ ਜੀ ਨੇ ਕੋਈ ਬੰਦਾ ਨਹੀਂ ਭੇਜਿਆ ਵੀ ਉਹਨੂੰ ਸਮਝਾਓ ਜਾ ਕੇ, ਨਹੀਂ, ਆਪਣਾ ਸੁਭਾਅ ਬਦਲ ਲਿਆ। ਉਹਨੂੰ ਆਖਣ ਲੱਗੇ ਵੀ ਕਿਤੇ ਮੇਰੇ ਬੁੱਢੇ ਹੱਟਾਂ ਨੂੰ ਤੈਨੂੰ ਸੱਟ ਤਾਂ ਨਹੀਂ ਵੱਜੀ। ਨਿਮਰਤਾ ਦੇ ਹਥਿਆਰ ਨੇ, ਸ਼ੇਖ ਸਾਦੀ ਦਾ ਇੱਕ ਬੱਚਾ ਨੇ ਬੜਾ ਪਿਆਰਾ, ਉਹ ਕਹਿੰਦਾ ਤਲਵਾਰ ਕਿੱਡੀ ਵੀ ਤਿੱਖੀ ਹੋਵੇ ਕਦੇ ਰੇਸ਼ਮ ਦੇ ਲੱਛੇ ਨੂੰ ਨਹੀਂ ਕੱਟਦੀ, ਉਹਦੇ ਤਿਲਕ ਜਾਂਦੀ ਹੈ। ਜੇ ਤੁਹਾਡੀ ਨਿਮਰਤਾ ਬਹੁਤ ਖਾਸ ਹੈ ਨਾ, ਤਾਂ ਯਾਦ ਰੱਖੋ ਇੱਕ ਦਿਨ ਦੂਜੇ ਨੂੰ ਮਜਬੂਰ ਹੋ ਜਾਓ, ਜਿੰਨਾ ਮਰਜ਼ੀ ਕਰੋਧੀ ਹੋਵੇ, ਇੱਕ ਸੀਮਾ 'ਤੇ ਜਾ ਕੇ ਉਹਨੂੰ ਆਪਣਾ ਪਛਤਾਵਾ ਬਣ ਜਾਣਾ।
ਅਸੀਂ ਵਿਹਾਰ ਹੀ ਤਾਂ ਚੇਂਜ ਕਰਨਾ, ਸੁਭਾਅ ਹੀ ਤਾਂ ਚੇਂਜ ਕਰਨਾ ਆਪਣਾ। ਜੇਕਰ ਆ ਵੀ ਜਾਵੇ, ਫੋਰ ਐਗਜ਼ਾਮਪਲ ਤੁਹਾਨੂੰ ਮੈਨੂੰ ਜੇ ਕਿਸੇ 'ਤੇ ਗੁੱਸਾ ਆ ਵੀ ਜਾਵੇ, ਉਸ ਵੇਲੇ ਕਿਹੜਾ ਸਟੈਪ ਹੈ ਜਿਹੜਾ ਉਹ ਲੈਣਾ ਚਾਹੀਦਾ? ਵੀ ਫੋਰ ਐਗਜ਼ਾਮਪਲ ਤੁਹਾਡੇ ਸਾਥੀ ਨੂੰ ਗੁੱਸਾ ਆ ਗਿਆ, ਜੇ ਤੁਸੀਂ ਬਰਾਬਰ ਬੋਲੋਗੇ ਤਾਂ ਇਹ ਜਿਹੜਾ ਕਲੇਸ਼ ਆ ਹੋਰ ਵਧੇਗਾ। ਉਸ ਵੇਲੇ ਅਵੋਇਡ ਕੀਤਾ ਜਾ ਸਕਦਾ। ਜੇ ਕਿਸੇ ਨੂੰ ਗੁੱਸਾ ਆ ਰਿਹਾ, ਪਤਾ ਲੱਗ ਗਿਆ ਵੀ ਮੇਰੇ ਸਾਥੀ ਨੂੰ ਗੁੱਸਾ ਆਇਆ, ਉਸ ਵੇਲੇ ਉਹ ਕਿਹੜਾ ਪਹਿਲਾ ਸਟੈਪ ਹੈ ਜਿਹੜਾ ਲੈ ਲੈਣਾ ਚਾਹੀਦਾ? ਤੁਸੀਂ ਦੋ ਗੱਲਾਂ ਵਿੱਚੋਂ ਬੜੀ ਵਧੀਆ ਕਹਿ ਗਏ। ਨੰਬਰ ਇੱਕ ਤਾਂ ਵੀ ਮੇਰਾ ਸਾਥੀ ਆ ਉਹ, ਜੇ ਸਾਥੀ ਹੈ ਨਾ ਜੀ, ਤਾਂ ਫਿਰ ਮੈਂ ਚੇਤੇ ਰੱਖਾਂ ਵੀ ਮੈਂ ਹੰਢਾਉਣਾ ਨਹੀਂ, ਉਹਦਾ ਤਾਂ ਸੁਭਾਅ ਹੈ, ਮੈਂ ਗੁੱਸਾ ਨਹੀਂ ਹੰਢਾਉਣਾ ਜੀ। ਸੁਣਾ ਹੰਢਾਉਣ ਦਾ ਮਤਲਬ ਮੈਂ ਉਹਨੂੰ ਵਾਰ ਵਾਰ ਨਹੀਂ ਵਰਤਣਾ, ਮੈਨੂੰ ਪਤਾ ਲੱਗ ਗਿਆ। ਦੂਜੀ ਗੱਲ, ਇਹ ਵੀ ਗੁੱਸਾ ਕਰਨ ਵਾਲੇ ਦੀ ਇੱਕ ਖੂਬੀ ਹੈ ਵੀ ਜਦੋਂ ਉਹਦਾ ਗੁੱਸਾ ਠੰਡਾ ਹੋ ਜਾਂਦਾ, ਉਹਨੂੰ ਜੋ ਮਰਜ਼ੀ ਕਹਿ ਲਓ ਉਸ ਵੇਲੇ। ਇਹ ਵੀ ਉਹਦੀ ਇੱਕ ਖੂਬੀ ਹੈ, ਕਿਉਂਕਿ ਜਿੰਨੀ ਤਵੀ ਬਹੁਤ ਗਰਮ ਹੋਏਗੀ ਨਾ, ਉਹਦੇ ਤੁਸੀਂ ਪਾਣੀ ਵੀ ਪਾਓਗੇ, ਤਦ ਵੀ ਛਾਂ ਛਾਂ ਦੀ ਆਵਾਜ਼ ਕਰਦਾ। ਜਦੋਂ ਤਵੀ ਠੰਡੀ ਹੋ ਗਈ, ਫਿਰ ਭਾਵੇਂ ਉੱਥੇ ਪਾਣੀ ਖੜ੍ਹਾ ਕਰ ਲਓ ਤੁਸੀਂ, ਫਿਰ ਉਹ ਆਵਾਜ਼ ਨਹੀਂ ਮਾਰੇਗਾ। ਕ੍ਰੋਧੀ ਬੰਦੇ ਦੀ ਇੱਕ ਖਾਸ ਨਿਸ਼ਾਨੀ ਹੈ ਵੀ ਜਦੋਂ ਸ਼ਾਂਤ ਹੋ ਗਿਆ ਨਾ, ਉਹਨੂੰ ਜੋ ਮਰਜ਼ੀ ਕਹਿ ਲਓ, ਫਿਰ ਜੋ ਮਰਜ਼ੀ ਮਨਵਾ ਲਓ, ਉਹ ਮੰਨ ਸਕਦਾ। ਜਦੋਂ ਕ੍ਰੋਧ ਹੈ ਉਹਨੂੰ ਮੰਨਣ ਨਹੀਂ ਦਿੰਦਾ, ਫਿਰ ਤੁਸੀਂ ਪੇਸ਼ੈਂਸ ਰੱਖ ਲਓ ਵੀ ਜਦੋਂ ਉਹ ਹੋ ਗਿਆ, ਉਹਨੂੰ ਸਮਝਾਇਆ ਜਾ ਸਕਦਾ ਵੀ ਆਪਣਾ ਗੁਰੂ ਨੇ, ਰੱਬ ਨੇ ਜੀਵਨ ਦਾ ਸਾਥ ਬਣਾ ਦਿੱਤਾ, ਇਹ ਸਾਥ ਨੂੰ ਉਜਾੜੀਏ ਨਾ, ਇਹ ਸਾਥ ਨੂੰ ਮਾਣੀਏ, ਇਸੇ ਵਿੱਚ ਆਪਣੇ ਜੀਵਨ ਦਾ ਨਿਰਵਾਹ ਕਰੀਏ ਇਹ ਗੱਲਾਂ ਸਾਨੂੰ ਗੁਰਮਤਿ ਵਿੱਚੋਂ ਅਸਲ ਵਿੱਚ ਬਾਣੀ ਪੜ੍ਹ ਕੇ ਸਿੱਖਣਾ ਤਾਂ ਆਹ ਸੀ। ਅਸੀਂ ਸਿਰਫ ਗਿਣਤੀਆਂ ਦੇ ਚੱਕਰਾਂ 'ਚ ਪੈ ਗਏ ਹਾਂ। ਸਾਨੂੰ ਇਹ ਚਾਹੀਦਾ ਵੀ ਮੈਂ ਰੋਜ਼ ਗਿਣਤੀ ਕਰਾਂ, ਮੈਂ ਕੀ ਸਿੱਖਿਆ ਗੁਰਬਾਣੀ 'ਚੋਂ। ਮੈਂ ਇੱਥੇ ਤੱਕ ਖਲੋਣਾ ਚਾਹੁੰਦਾ ਵੀ ਮੈਂ ਆਪਣੇ 'ਚ ਰੋਜ਼ ਤਬਦੀਲੀ ਕੀ ਕੀਤੀ ਹੈ, ਮੈਂ ਰੋਜ਼ ਆਪਣੇ ਆਪ ਨੂੰ ਕੀ ਸਵਾਰਿਆ। ਤੁਸੀਂ ਸੁਣਿਆ ਜੀ, ਇਹ ਆਪਣੇ ਜੀਵਨ ਦੇ ਵਿੱਚ ਅਸੀਂ ਆਪਣੇ ਜੀਵਨ ਨੂੰ ਕਿਵੇਂ ਸੋਹਣਾ ਬਣਾ ਸਕਦੇ ਹਾਂ, ਅੱਜ ਦਾ ਇਹ ਵਿਸ਼ਾ ਸੀ, ਗੁੱਸੇ ਨੂੰ ਕਿਵੇਂ ਕੰਟਰੋਲ ਕਰੀਏ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਸਵਾਲ ਦੇ ਜਵਾਬ ਵਿੱਚੋਂ ਬਹੁਤ ਕੁਝ ਸਿੱਖਿਆ ਹੋਵੇਗਾ। ਦੇਖਦੇ ਰਹੋ ਪੰਜਾਬੀ ਵਿਰਾਸਤ USA। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ।